ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਦੇਵ ਆਨਲਾਈਨ ਸਰਵਿਸਿਜ਼ ਵਿਖੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੇਂ ਪ੍ਰੋਡਕਟ ਦੀ ਅਨਬਾਕਸਿੰਗ ਅਤੇ ਉਸ ਦਾ ਰਿਵਿਊ। ਚਲੋ ਦੇਖ ਲੈਂਦੇ ਹਾਂ ਕਿ ਅਸੀਂ ਅੱਜ ਕਿਸ ਚੀਜ਼ ਦਾ ਰਿਵਿਊ ਕਰਨ ਜਾ ਰਹੇ ਹਾਂ, ਜਿਹੜਾ ਕਿ ਅਸੀਂ ਇਹ ਐਮਾਜ਼ੋਨ ਤੋਂ ਪਰਚੇਜ਼ ਕੀਤਾ ਹੈ। ਜੀ ਹਾਂ ਦੋਸਤੋ, ਅੱਜ ਅਸੀਂ ਰਿਵਿਊ ਕਰਨ ਜਾ ਰਹੇ ਹਾਂ ਐਲੀਮੈਂਟਸ ਵੈਲਨੈਸ ਕਫ ਨਿਲ। ਇਹ ਕਫ ਰਿਲੀਫ ਫਾਰਮੂਲਾ ਹੈ, ਮੀਨਸ ਇਹ ਇੱਕ ਖੰਘ ਦੀ ਦਵਾਈ ਹੈ ਜਿਹੜੀ ਕਿ ਆਯੂਸ਼ ਤੋਂ ਮਾਨਤਾ ਪ੍ਰਾਪਤ ਹੈ। ਔਰ ਇਸ ਐਲੀਮੈਂਟਸ ਬ੍ਰਾਂਡ ਨੂੰ ਇਕੋਨਮਿਕ ਟਾਈਮਜ਼ ਵੱਲੋਂ ਅਵਾਰਡ ਵੀ ਮਿਲ ਚੁੱਕਿਆ ਹੈ ਬੈਸਟ ਹੈਲਥ ਕੇਅਰ ਬ੍ਰਾਂਡ ਦਾ 2019 ਦੇ ਵਿੱਚ। ਐਲੀਮੈਂਟਸ ਬ੍ਰਾਂਡ ਨੂੰ ਇਕਨੋਮਿਕ ਟਾਈਮਜ਼ ਵੱਲੋਂ ਬੈਸਟ ਹੈਲਥ ਕੇਅਰ ਬ੍ਰਾਂਡ ਦਾ 2019 ਦੇ ਵਿੱਚ ਅਵਾਰਡ ਮਿਲ ਚੁੱਕਾ ਹੈ। ਔਰ ਇਹ ਆਯੂਸ਼ ਪ੍ਰੀਮੀਅਮ ਸਰਟੀਫਾਈਡ ਇੱਕ ਮੈਡੀਸਨ ਹੈ ਜਿਹੜੀ ਕਿ ਮੁਲਤਾਨੀ ਫਾਰਮਾਸਿਊਟੀਕਲ ਵੱਲੋਂ ਬਣਾਈ ਗਈ ਹੈ। ਜੀ, ਇਹ ਕਿਸ ਪਰਪਸ ਲਈ ਹੁੰਦੀ ਹੈ? ਇਹ ਹੁੰਦੀ ਹੈ ਦੋਸਤੋ ਫॉर ਆਲ ਕਾइंड ਆਫ ਕਾਮਨ ਕਫ, ਨੋ ਐਡਿਡ ਸ਼ੂਗਰ। ਆਮ ਹਰੇਕ ਤਰ੍ਹਾਂ ਦੀ ਜਿਹੜੀ ਵੀ ਖੰਘ ਹੁੰਦੀ ਹੈ, ਆਪਣੀ ਹਰੇਕ ਤਰ੍ਹਾਂ ਦੀ ਖੰਘ ਦੇ ਲਈ ਆਪਾਂ ਇਸ ਨੂੰ ਲੈ ਸਕਦੇ ਹਾਂ। ਔਰ ਇਸ ਦੇ ਵਿੱਚ ਸ਼ੂਗਰ ਨਹੀਂ ਹੈ। ਜੇਕਰ ਕੋਈ ਸ਼ੂਗਰ ਦਾ ਮਰੀਜ਼ ਹੈ, ਡਾਇਬਟਿਕ ਪੇਸ਼ੈਂਟ ਹੈ, ਉਹ ਵੀ ਇਸ ਨੂੰ ਲੈ ਸਕਦਾ ਹੈ। ਇਸ ਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਕੀ ਕੀ ਇਨਗਰੀਡੀਅੰਟਸ ਪਾਏ ਹੋਏ ਨੇ। ਇੱਕ ਪਿਓਰ ਆਯੁਰਵੈਦਿਕ ਦਵਾਈ ਹੈ, ਜਿਵੇਂ ਕਿ ਇੱਥੇ ਤੁਸੀਂ ਦੇਖ ਸਕਦੇ ਹੋ। ਉਸ ਦੇ ਵਿੱਚ ਕੁਆਂਟਿਟੀ ਪਾਈ ਗਈ ਹੈ। ਔਰ ਜਿਹੜਾ ਕਿ ਤੁਸੀਂ ਪੜ੍ਹ ਰਹੇ ਹੋ ਤੁਲਸੀ LF, ਠੀਕ ਹੈ, ਇਸ ਦਾ ਇੰਗਲਿਸ਼ ਦੇ ਵਿੱਚ ਨਾਮ ਹੈ। ਇਸ ਦੀ ਕੁਆਂਟਿਟੀ ਪਾਈ ਗਈ ਹੈ ਤੁਲਸੀ LF ਮੀਨਸ ਲੀਫ। ਤੁਲਸੀ ਦੇ ਪੱਤੇ ਇਹਦੇ ਵਿੱਚ ਪਾਏ ਗਏ ਨੇ, ਔਰ ਵਸਾਕਾ ਦੇ ਵੀ ਪੱਤੇ ਪਾਏ ਗਏ ਨੇ। ਕੁਲੰਜਨ ਆਰਜਡ, ਠੀਕ ਹੈ ਜੀ, ਇਹ ਵੀ ਇਸ ਦਾ ਪੌਦੇ ਦਾ ਕਿਹੜਾ ਪਾਰਟ ਪਾਇਆ ਗਿਆ ਹੈਗਾ, ਉਹ ਯਸਟੀ ਮਧੂ ਆਰਟੀ ਹੈਗਾ, ਆਰਟੀ ਰੂਟ, ਯਸਟੀ ਮਧੂ ਦੀ ਰੂਟ ਜੜ ਇਸ ਦੇ ਵਿੱਚ ਪਾਈ ਗਈ ਹੈ। ਉਹ ਸਟੈਮੀਨਾ ਤਣਾ ਪਾਇਆ ਗਿਆ ਹੈ। ਔਰ ਇਸੇ ਤਰ੍ਹਾਂ ਹੀ ਹੋਰ ਗੱਲਾਂ ਚੀਜ਼ਾਂ ਇਹਦੇ ਵਿੱਚ ਜੋ ਹੈਗੀਆਂ ਨੇ, ਪਿਪਲੀ, ਬਨਾਫਸਾ, ਕੰਤਕਾਰੀ, ਸੱਠੀ, ਸਤਪੁਦੀਨਾ, ਇਸ ਤਰ੍ਹਾਂ ਦੀਆਂ ਬਹੁਤ ਜਿਹੜੀਆਂ ਪਾਵਰਫੁੱਲ ਇਹ ਜੜੀ ਬੂਟੀਆਂ ਹੁੰਦੀਆਂ ਨੇ ਆਯੁਰਵੇਦ ਦੇ ਵਿੱਚ। ਆਯੁਰਵੇਦ ਦਾ ਜੋ ਖਜ਼ਾਨਾ ਹੈ ਉਹ ਇਸ ਦੇ ਥਰੂ ਆਪਾਂ ਨੂੰ ਮਿਲ ਜਾਂਦਾ ਹੈ। ਇਸ ਦੀ 100 ml ਦੀ ਪੈਕਿੰਗ ਆਉਂਦੀ ਹੈ। 100 ml ਦੀ ਪੈਕਿੰਗ ਤੁਸੀਂ ਦੇਖ ਸਕਦੇ ਹੋ। ਔਰ ਸਾਰਾ ਇਸ ਦੇ ਉੱਪਰ ਡਿਟੇਲ ਰਹਿੰਦਾ ਹੈ, ਮੈਨੂਫੈਕਚਰਿੰਗ ਐਂਡ ਐਕਸਪਾਇਰੀ ਡੇਟ ਐਂਡ ਦਾ MRP। ਔਰ ਵਿੱਚੋਂ ਆਪਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੀ ਹੁੰਦੀ ਹੈ ਬੋਟਲ। ਬਹੁਤ ਅੱਛੀ, ਬਹੁਤ ਸੋਹਣੀ ਪੈਕਿੰਗ ਹੈ ਕਫਨਿਲ ਦੀ। ਐਲੀਮੈਂਟਸ ਵੈਲਨੈਸ ਕਫਨਿਲ ਕਫ ਰਿਲੀਫ ਫਾਰਮੂਲਾ, ਇਸ ਤਰ੍ਹਾਂ ਉੱਪਰ ਸਭ ਕੁਝ ਲਿਖਿਆ ਹੋਇਆ ਹੈ ਕਿ ਫॉर ਆਲ ਕਾइंड ਆਫ ਕਾਮਨ ਕਫ, ਹਰੇਕ ਤਰ੍ਹਾਂ ਦੇ ਆਮ ਖੰਘ ਲਈ ਆਪਾਂ ਇਸ ਨੂੰ ਵਰਤ ਸਕਦੇ ਹਾਂ। ਇਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਦੋਸਤੋ ਸਾਈਡ ਇਫੈਕਟ ਨਹੀਂ ਹੈ। ਇਸ ਨੂੰ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ। ਅਸੀਂ ਇਸ ਨੂੰ ਕੰਬੋ ਮੰਗਵਾਇਆ ਸੀ, ਜਿਸ ਦੇ ਵਿੱਚ ਸਾਨੂੰ 3 ਪੀਸ ਐਲੀਮੈਂਟਸ ਵੈਲਨੈਸ ਕਫਨਿਲ ਦੇ ਮਿਲੇ ਨੇ। ਔਰ ਤਿੰਨੋਂ ਵਧੀਆ ਗੁੱਡ ਕੰਡੀਸ਼ਨ ਦੇ ਵਿੱਚ ਨੇ ਦੋਸਤੋ ਜੀ। ਔਰ ਜੇਕਰ ਤੁਸੀਂ ਇਸ ਮੈਡੀਸਨ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ। ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਗਏ ਲਿੰਕ ਤੋਂ ਜਾ ਕੇ ਤੁਸੀਂ ਇਸ ਨੂੰ ਬਹੁਤ ਹੀ ਸਹੀ ਰੇਟ 'ਤੇ ਖਰੀਦ ਸਕਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਵੱਧ ਤੋਂ ਵੱਧ ਲੋਕ ਇਸ ਵੀਡੀਓ ਦਾ, ਇਸ ਮੈਡੀਸਨ ਦਾ ਫਾਇਦਾ ਉਠਾ ਸਕਣ ਦੋਸਤੋ। ਔਰ ਇੱਦਾਂ ਦੇ ਹੋਰ ਅਨਬਾਕਸਿੰਗ ਅਤੇ ਰਿਵਿਊਜ਼ ਦੇਖਣ ਲਈ ਸਾਡੇ ਚੈਨਲ ਦੇਵ ਆਨਲਾਈਨ ਸਰਵਿਸਿਜ਼ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨਾਲ ਬੈਲ ਦਾ ਆਈਕਨ ਵੀ ਜ਼ਰੂਰ ਪ੍ਰੈਸ ਕਰੋ ਤਾਂ ਜੋ ਤੁਹਾਨੂੰ
ਸਾਡੀਆਂ ਹਰੇਕ ਆਉਣ ਵਾਲੀ ਵੀਡੀਓਜ਼ ਲਈ ਨੋਟੀਫਿਕੇਸ਼ਨ ਹੈ ਜੋ ਮਿਲ ਜਾਏ। ਬਹੁਤ ਬਹੁਤ ਸ਼ੁਕਰੀਆ ਦੋਸਤੋ।